ਮੋਹਾਲੀ ਦੇ 6 ਫੇਸ ਵੇਰਕਾ ਦੇ ਸਾਹਮਣੇ ਅੱਜ ਸਵੇਰ ਤੋਂ ਹੀ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਬਿਲਕੁਲ ਗੇਟ ਬੰਦ ਕਰਕੇ ਜਿਹੜਾ ਪੰਜਾਬ ਦੁੱਧ ਉਤਪਾਦਕ ਸਹਿਕਾਰੀ ਸਭਾ 77 ਯੂਨੀਅਨ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਇਹਨਾਂ ਦੇ ਬੈਨਰਸ ਲਾ ਕੇ ਪੂਰੇ ਦੋਵੇਂ ਗੇਟ ਬੰਦ ਕਰਕੇ ਆਪਣੀ ਮੰਗਾਂ ਨੂੰ ਲੈ ਕੇ ਜਿਹੜਾ ਹੈ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਵੇਖ ਰਹੇ ਹੋ ਮੋਹਾਲੀ ਦੇ 6 ਫੇਸ ਵੇਰਕਾ ਦੇ ਬਿਲਕੁਲ ਗੇਟ ਦੇ ਬਾਹਰ ਦੀ ਇਹ ਤਸਵੀਰਾਂ ਨੇ ਜਿੱਥੇ ਇਹ ਪੂਰਾ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਤਸਵੀਰਾਂ, ਹਾਲਾਂਕਿ ਇਹਨਾਂ ਦੀ ਮੰਗ ਹੈ ਕਿ ਪਹਿਲਾਂ ਵੀ ਮੀਟਿੰਗਸ ਹੋਈ ਹੈ ਇਹਨਾਂ ਦੀ ਡਿਮਾਂਡਸ ਨੂੰ ਲੈ ਕੇ, ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਹੈਗੀ ਹੈ ਮੰਗ ਕੀਤੀ ਗਈ ਹੈ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ ਹੈ। ਇੱਥੇ ਦੇ ਮੈਨੇਜਮੈਂਟ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਭਾਜੀ ਅੱਜ ਸਵੇਰ ਤੋਂ ਹੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਆਪਣੀ ਮੰਗਾਂ ਕੀ ਨੇ ਔਰ ਕਿੰਨੇ ਦਿਨਾਂ ਤੋਂ ਇਹ ਪ੍ਰਦਰਸ਼ਨ ਜਿਹੜਾ ਹੈ? ਦੇਖੋ ਸਾਡੀਆਂ ਮੰਗਾਂ ਤਾਂ ਇੰਨੀਆਂ ਕੁ ਸੀਗੀਆਂ ਮਿਲਕ ਹੈਡ ਦੀ ਮੈਨੇਜਮੈਂਟ ਨੂੰ ਕਿ ਇਹਨਾਂ ਵੱਲੋਂ 31 ਜੁਲਾਈ ਨੂੰ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਜਿੰਨੀਆਂ ਵੀ ਦੁੱਧ ਸਭਾਵਾਂ ਦੁੱਧ ਖਰੀਦ ਕਰਦੀਆਂ ਉਹਨਾਂ ਨੂੰ ਲੋਕ ਕੀਤਾ ਗਿਆ, ਜਿਹਦੇ ਨਾਲ ਕਿ ਅੱਧ ਤੋਂ ਵੱਧ ਦੁੱਧ ਹੈ ਜਿਹੜਾ ਉਹ ਵਾਪਿਸ ਆਉਣਾ ਸੀ। ਇਹ ਕਿੰਨੀ ਮਤਲਬ ਸਾਡੇ ਵਾਸਤੇ ਸ਼ਰਮ ਵਾਲੀ ਗੱਲ ਹੈ ਕਿ ਖੂਨ ਪਸੀਨੇ ਨਾਲ ਦੁੱਧ ਪੈਦਾ ਕਰਨ ਵਾਲੇ ਲੋਕ ਉਹਨਾਂ ਨੂੰ ਧੱਕੇ ਪੈ ਰਹੇ, ਜਦਕਿ ਚਾਹੀਦਾ ਤਾਂ ਇਹ ਸੀ ਜੇ ਕਿ ਜਿਹੜਾ ਅੱਜ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਮਿਲਾਵਟੀ ਦੁੱਧ ਵਿਕ ਰਿਹਾ ਹੈ ਉਹਨਾਂ ਦੇ ਉੱਤੇ ਨੱਥ ਪਾਈ ਜਾਵੇ, ਪਰ ਸਾਡੇ ਪਿੰਡਾਂ 'ਚ ਜਿਹੜੇ ਖੂਨ ਪਸੀਨਾ ਇੱਕ ਕਰਕੇ ਦੁੱਧ ਪੈਦਾ ਕਰਦੇ ਆ ਉਹਨਾਂ ਨੂੰ ਧੱਕੇ ਮਾਰੇ ਜਾ ਰਹੇ। ਤੇ ਸਾਡੀਆਂ 2 ਮੀਟਿੰਗਾਂ ਮੈਨੇਜਮੈਂਟ ਦੇ ਨਾਲ ਆਲਰੇਡੀ ਹੋ ਚੁੱਕੀਆਂ, ਇੱਕ ਮੀਟਿੰਗ 2 ਤਰੀਕ ਨੂੰ ਹੋਈ ਸੀ ਤੇ ਦੂਜੀ ਮੀਟਿੰਗ 18 ਤਰੀਕ ਨੂੰ ਹੋਈ ਸੀ, ਤੇ ਉਹਨਾਂ ਮੀਟਿੰਗਾਂ ਦੇ ਵਿੱਚ ਵੀ ਮੈਨੇਜਮੈਂਟ ਨੇ ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਮੱਸਿਆ ਦਾ ਹੱਲ ਨਹੀਂ ਕੱਢਿਆ। ਮੁੱਖ ਮੰਗ ਕੀ ਹੈ ਤੁਹਾਡੀ, ਕਿਸ ਤਰ੍ਹਾਂ ਦਾ ਕ੍ਰਾਈਟੇਰੀਆ ਬਣਨਾ ਚਾਹੁੰਦੇ? ਦੇਖੋ ਅਸੀਂ ਸਭ ਤੋਂ ਪਹਿਲੀ ਮੰਗ ਤਾਂ ਸਾਡੀ ਸਾਰਿਆਂ ਦੀ ਇਹੀ ਹੈ ਕਿ ਜਿਹੜੇ ਲੋਕ ਲਾਏ ਗਏ ਹੈ ਉਹਨਾਂ ਨੂੰ ਫੌਰੀ ਤੌਰ ਤੇ ਖੋਲਿਆ ਜਾਵੇ, ਜਦੋਂ ਤੱਕ ਇਹ ਜੋ ਵੀ ਉਹਦੇ ਪ੍ਰੋਬਲਮ ਆ ਰਹੀਆਂ ਮੁਸ਼ਕਲ ਆ ਰਹੀ ਹੈ ਸਿਸਟਮ ਦੇ ਵਿੱਚ, ਜਦੋਂ ਤੱਕ ਉਹ ਖਾਮੀਆਂ ਦੂਰ ਨਹੀਂ ਕੀਤੀਆਂ ਜਾਂਦੀਆਂ ਉਦੋਂ ਤੱਕ ਇਹ ਲੋਕ ਖੋਲੇ ਜਾਣ, ਜਦੋਂ ਇਹ ਖਾਮੀਆਂ ਦਾ ਤੁਸੀਂ ਪੂਰਾ ਜਿਹੜਾ ਪ੍ਰੋਪਰ ਬੰਦੋਬਸਤ ਕਰ ਲਿਆ ਠੀਕ ਕਰ ਲਿਆ ਉਸ ਤੋਂ ਬਾਅਦ ਹੀ ਲੋਕ ਲਗਾ ਲਓ, ਸਾਨੂੰ ਕੋਈ ਦਿੱਕਤ ਨਹੀਂ। ਸਰਕਾਰ ਦਾ ਤਰਕ ਕੀ ਹੈ, ਕਿਉਂ ਲੋਕ ਲਾਏ ਗਏ ਨੇ, ਕਿਸ ਤਰ੍ਹਾਂ ਦੀ ਦਿੱਕਤ ਹੈ ਸਰਕਾਰ ਨੂੰ, ਕੀ ਤਰਕ ਦਿੱਤਾ? ਦੇਖੋ ਵੱਡੀ ਗਿਣਤੀ ਲੋਕਾਂ ਇਹ ਮੰਨਦੇ ਆ ਕਿ ਪੰਜਾਬ ਸਰਕਾਰ ਇਸ ਮੁੱਦੇ ਦੇ ਉੱਤੇ ਫੇਲੀਅਰ ਹੈ ਤੇ ਪੰਜਾਬ ਸਰਕਾਰ ਸਹਿਕਾਰਤਾ ਵਿਭਾਗ ਦੇ ਉੱਤੇ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ, ਤੇ ਸਹਿਕਾਰਤਾ ਵਿਭਾਗ ਹੈ ਸਾਡੇ ਸੀਐਮ ਸਾਹਿਬ ਕੋਲ ਤੇ ਸੀਐਮ ਸਾਹਿਬ ਨੂੰ ਪਤਾ ਹੀ ਨਹੀਂ ਕਿ ਮੇਰੇ ਸਹਿਕਾਰਤਾ ਵਿਭਾਗ ਜਿਹੜਾ ਚੱਲ ਰਿਹਾ ਉਹਦੇ ਵਿੱਚ ਕੀ ਕੁਛ ਹੋ ਰਿਹਾ, ਤੇ ਇਸ ਸਮੇਂ ਪੂਰੇ ਪੰਜਾਬ ਦੀ ਸਹਿਕਾਰਤਾ ਚਾਹੇ ਮਿਲਕ ਫੈਡ ਹੈ ਚਾਹੇ ਮਾਰਕ ਫੈਡ ਹੈ ਚਾਹੇ ਸ਼ੂਗਰ ਫੈਡ, ਉਹ ਵੱਡੀ ਗਿਣਤੀ ਉਹ ਘਾਟੇ 'ਚ ਜਾ ਰਹੇ ਆ, ਉਹ ਘਾਟੇ 'ਚ ਵੈਸੇ ਨਹੀਂ ਜਾ ਰਹੇ ਕਿਉਂਕਿ ਮੈਨੇਜਮੈਂਟ ਦੀਆਂ ਨਲਾਇਕੀਆਂ ਤੇ ਕਰਪਸ਼ਨ ਦੇ ਕਾਰਨ ਇਹ ਘਾਟਿਆਂ 'ਚ ਜਾ ਰਹੇ ਆ, ਤੇ ਪੰਜਾਬ ਸਰਕਾਰ ਬਿਲਕੁਲ ਵੀ ਇਹਨਾਂ ਅਦਾਰਿਆਂ ਦੇ ਉੱਤੇ ਧਿਆਨ ਨਹੀਂ ਦੇ ਰਹੀ। ਤੁਸੀਂ ਬੈਨਰ ਵੀ ਲਾਏ ਕਿ ਵੇਰਕਾ ਬਚਾਓ ਅਮੁੱਲ ਭਜਾਓ, ਇਹ ਅਮੁੱਲ ਦਾ ਜਿਹੜਾ, ਦੇਖੋ ਲੋਕਾਂ ਨੂੰ ਇਹ ਸ਼ੱਕ ਹੈ ਕਿ ਅਮੁੱਲ ਬਹੁਤ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰ ਰਿਹਾ ਹੈ, ਪਰ ਲੋਕਾਂ ਨੇ ਬਿਲਕੁਲ ਵੀ ਜਿਹੜਾ ਉਹਨੂੰ ਮਹੱਤਤਾ ਨਹੀਂ ਦਿੱਤੀ। ਲੋਕ ਇਹ ਸੋਚਦੇ ਆ ਕਿ ਵੇਰਕਾ ਜਿਹੜਾ ਸਾਡਾ ਆਪਣਾ ਅਦਾਰਾ ਹੈ, ਅਸੀਂ ਤੇ ਸ਼ੇਅਰ ਹੋਲਡਰ ਹਾਂ ਤੇ ਅਸੀਂ ਵੇਰਕਾ ਨਾਲ ਹੀ ਜੁੜ ਕੇ ਚੱਲਾਂਗੇ, ਪਰ ਜਦੋਂ ਵੱਡੀ ਗਿਣਤੀ ਵਿੱਚ ਲੋਕ ਨਹੀਂ ਉਤਰ ਗਏ ਤੇ ਹੁਣ ਇਹ ਲੱਗਦਾ ਲੋਕਾਂ ਨੂੰ ਕਿ ਉਹਨਾਂ ਨੇ ਅਮੁੱਲ ਵਾਲਿਆਂ ਨੇ ਕੋਈ ਵੱਡੀਆਂ ਟੈਚੀਆਂ ਜਿਹੜੀਆਂ ਇਹ ਸਾਡੇ ਮੈਨੇਜਮੈਂਟ ਨੂੰ ਦਿੱਤੀਆਂ, ਤੇ ਤੁਸੀਂ ਅਸੀਂ ਤਾਂ ਉਹਨੂੰ ਤੋੜ ਨਹੀਂ ਸਕੇ ਲੋਕਾਂ ਨੂੰ ਕਿ ਤੁਸੀਂ ਮੋੜੋ ਲੋਕਾਂ ਨੂੰ ਵਾਪਸ ਤਾਂ ਲੋਕ ਸਾਡੇ ਤੱਕ ਆਣਗੇ, ਤੋ ਉਹੋ ਜਿਹੜੇ ਕਾਨੂੰਨ ਆ ਉਹ ਬਣਾਏ ਗਏ, ਆਟੋਮੈਟਿਕਲੀ 50% ਲੋਕ ਆ ਜਿਹੜੇ ਇਹਨਾਂ ਸੁਭਾਵਾਂ ਤੋਂ ਟੁੱਟ ਕੇ ਅਮੁੱਲ ਵੱਲ ਜਾਣਗੇ ਹੀ ਜਾਣਗੇ। ਪੂਰੇ ਪੰਜਾਬ ਦੇ ਤੋਂ ਸਾਰੇ ਆਏ ਨੇ, ਦੇਖੋ ਇਹ ਜਿਹੜੇ ਲੋਕ ਆਏ ਆ ਇਹ ਮਿਲਕ ਸ਼ੈਡ ਏਰੀਆ ਮੋਹਾਲੀ ਪਲਾਂਟ ਨਾਲ ਜਿੰਨੀਆਂ ਸੁਭਾਵਾਂ ਜੁੜੀਆਂ ਉਹ ਇੱਥੇ ਆਏ ਆ, ਪਰ ਪੂਰੇ ਪੰਜਾਬ ਦੇ ਪਲਾਂਟ ਆ ਕੇ ਗੁਰਦਾਸਪੁਰ ਅੰਮ੍ਰਿਤਸਰ ਜਲੰਧਰ ਲੁਧਿਆਣਾ ਸਾਰੇ ਪਾਸੇ ਪ੍ਰੋਗਰਾਮ ਚੱਲ ਰਿਹਾ, ਅੱਜ ਪ੍ਰੋਟੈਸਟ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ। ਤੁਹਾਡੀ ਕੋਈ ਮੀਟਿੰਗ ਹੋਈ ਹੈ ਮੈਨੇਜਮੈਂਟ ਦੇ ਨਾਲ ਜਾਂ ਕਿਸੇ ਨਾਲ? ਅਜੇ ਤੱਕ ਕੋਈ ਮੀਟਿੰਗ ਨਹੀਂ ਹੋਈ ਹੈ, ਪ੍ਰਸ਼ਾਸਨ ਵੱਲੋਂ ਕੋਈ ਇੱਕ ਸੁਝਾਇਆ ਸੀ ਕਿ ਅਸੀਂ ਤੁਹਾਡੀ ਮੀਟਿੰਗ ਕਰਾ ਦਿੰਦੇ ਹਾਂ MD ਸਾਹਿਬ ਨਾਲ, ਅਸੀਂ ਉਹਨਾਂ ਤੋਂ ਅੱਗੇ ਮੰਗ ਰੱਖੀ ਹੈ ਕਿ ਮੀਟਿੰਗ ਅਸੀਂ 2 ਆਲਰੇਡੀ ਕਰ ਚੁੱਕੇ ਹਾਂ, ਤੁਸੀਂ ਲਾਕ ਖਲਵਾ ਦਿਓ ਅਗਲੀ ਮੀਟਿੰਗ ਲਈ, ਅਸੀਂ ਜਿਵੇਂ ਉਹ ਕਹਿੰਦੇ ਅਸੀਂ ਮੀਟਿੰਗਾਂ ਕਰਨ ਲਈ ਤਿਆਰ ਹਾਂ।
ਦੇਖੋ ਅਜੇ ਤੱਕ ਤਾਂ ਪ੍ਰਸ਼ਾਸਨ ਨਾਲ ਡਾਇਲੋਗ ਚੱਲ ਰਿਹਾ ਤੇ ਉਹ ਇਹ ਕਹਿ ਰਹੇ ਨੇ ਕਿ ਤੁਸੀਂ ਆਪਣੀ ਮੀਟਿੰਗ ਹੈ ਜਿਹੜੀ ਸਾਡੇ ਨੁਮਾਇੰਦੇ ਦੋ ਤੇ ਅਸੀਂ ਚੰਡੀਗੜ੍ਹ ਮਿਲਕ ਫੈਡ ਪੰਜਾਬ ਦੇ ਆਫਿਸ ਤੁਹਾਡੀ ਐਮ ਡੀ ਨਾਲ ਮੀਟਿੰਗ ਕਰਾਉਣੀ ਹੈ, ਪਰ ਵੱਧ ਗਿਣਤੀ ਲੋਕਾਂ ਦਾ ਮੰਨਣਾ ਹੈ ਕਿ ਅਸੀਂ ਚੰਡੀਗੜ੍ਹ ਨਹੀਂ ਜਾਣਾ, ਐਮ ਡੀ ਇੱਥੇ ਆਵੇ ਆਪਣੇ ਮਿਲਕ ਪਲਾਂਟ ਦੇ ਅੰਦਰ, ਕਿਉਂਕਿ ਉਹਨਾਂ ਦੇ ਅੰਡਰ ਆਉਂਦਾ ਇਹ ਪਲਾਂਟ, ਇੱਥੇ ਆਣ ਕੇ ਤਾਂ ਇੱਥੇ ਅਸੀਂ ਆਪਣੀ ਜਿਹੜੀ ਕਮੇਟੀ ਆ ਉਹ ਭੇਜਾਂਗੇ, ਉਹਨਾਂ ਨਾਲ ਗੱਲਬਾਤ ਵੀ ਕਰਨ। ਅੱਜ ਜਿਹੜੇ ਵੀ ਦੁੱਧ ਦੇ ਟਰੱਕ ਵਗੈਰਾ ਜਾਂ ਸਟਾਫ ਹੈ ਉਹ ਨਹੀਂ ਜਾਣ ਆਣ ਦਿੱਤੇ? ਬਿਲਕੁਲ, ਅੱਜ ਗੇਟ ਸਾਰੇ ਪਲਾਂਟਾਂ ਦੇ ਬੰਦ ਕੀਤੇ ਹੋਏ ਆ। ਜੇਕਰ ਅਗਰ ਪੰਜਾਬ ਸਰਕਾਰ ਨੇ ਵੀ ਇਸ ਮਸਲੇ ਦੇ ਉੱਤੇ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਇਹਦੇ ਜਿਹੜੇ ਖਮਿਆਜੇ ਹੈ ਵੱਡੇ ਰੂਪ ਦੇ ਵਿੱਚ ਭੁਗਤਣੇ ਪੈਣਗੇ। ਤੇ ਬਿਲਕੁਲ, ਆ ਸਵੇਰ ਤੋਂ ਹੀ ਦੋਵੇਂ ਗੇਟ ਬੰਦ ਕਰਕੇ ਜਿਹੜੀ ਇਹਨਾਂ ਦੀ ਮੰਗਾਂ ਹੈ, ਲਗਾਤਾਰ ਇਹਨਾਂ ਦਾ ਕਹਿਣਾ ਹੈ ਕਿ ਦੋ ਵਾਰ ਮੀਟਿੰਗ ਹੋ ਚੁੱਕੀ ਹੈ ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਸੋਲੂਸ਼ਨ ਹੈ ਉਹ ਨਹੀਂ ਕੱਢਿਆ ਗਿਆ, ਜਿਸ ਕਰਕੇ ਅੱਜ ਇਹ ਫੈਸਲਾ ਲੈਣਾ ਪਿਆ। ਔਰ ਅੱਜ ਵੇਰਕਾ ਦਾ ਪਲਾਂਟ ਜਿਹੜਾ ਬਾਹਰ ਤੋਂ ਗੇਟ ਹੈ, ਨਾ ਕਿਸੇ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ, ਨਾ ਕਿਸੇ ਨੂੰ ਬਾਹਰ ਤੋਂ ਜਿਹੜਾ ਅੰਦਰ ਹੈ ਉਹ ਜਾਣ ਦਿੱਤਾ ਜਾ ਰਿਹਾ, ਕਿਉਂਕਿ ਰੋਸ ਜਿਹੜਾ ਉਹ ਜ਼ਰੂਰ, ਗੁੱਸਾ ਜਿਹੜਾ ਉਹ ਜ਼ਰੂਰ ਵੇਖਣ ਨੂੰ ਦਿਖ ਰਿਹਾ। ਹਾਲਾਂਕਿ ਅਜੇ ਕੋਈ ਫਿਲਹਾਲ ਮੀਟਿੰਗ ਗੱਲ ਤਾਂ ਕੀਤੀ ਜਾ ਰਹੀ ਹੈ ਮੀਟਿੰਗ ਦੀ, ਲੇਕਿਨ ਕਿੱਥੇ ਹੋਣੀ ਮੀਟਿੰਗ ਇਹ ਹਜੇ ਡਿਸਾਈਡ ਨਹੀਂ ਹੋਇਆ, ਜਿਸ ਕਰਕੇ ਲਗਾਤਾਰ ਇਹਨਾਂ ਦੀ ਜਿਹੜੀ ਆਪਸੀ ਜਿਹੜਾ ਪ੍ਰੋਟੈਸਟ ਹੈ ਉਹ ਜਾਰੀ ਹੈ। ਮੋਹਾਲੀ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਰਾਠੀ ਟੀਮ।